ਅਸੀਂ ਗੋਬਰ ਤੇ ਗਊ ਮੂਤਰ ਪੀਣੇ ਵਾਲੇ ਲੋਕ ਨਹੀਂ ਹੈਗੇ, ਅਸੀਂ ਅੰਨ ਖਾਣੇ ਵਾਲੇ ਲੋਕ ਆ ਤੇ ਅੰਨ ਦਾਤਾ ਦੇ ਵਾਰਸ ਆ। ਜਿੱਦਣ ਅਸੀਂ ਇੱਥੇ ਆਪਣੀ ਬੱਸ ਲੈ ਕੇ ਆਉਣੀ ਸੀ, ਇੱਕ ਦਿਨ ਪਹਿਲਾਂ ਕੋਈ ਗਦਾਰ ਸਾਡੇ ਪਿੰਡ 'ਚ ਅਨਾਉਂਸਮੈਂਟ ਕਰਾ ਗਿਆ ਕਿ 25 ਮਰੀਜ਼ ਹੋ ਗਏ। ਅਸੀਂ 40 ਬੀਬੀਆਂ ਲੈ ਕੇ ਪਹਿਲਾਂ ਤਾਂ ਸੋਟੀਆਂ ਚੱਕ ਕੇ ਪਿੰਡ 'ਚ ਗਈਆਂ। ਮੈਂ ਦਿੱਲੀ ਦਾ ਬਾਅਦ 'ਚੋਂ ਦੇਖਾਂਗੇ, ਪਹਿਲਾਂ ਇਹਨਾਂ ਦਾ ਹਿੱਲਾ ਕਰੋ। ਸਾਨੂੰ ਮੈਸੇਜ ਮਿਲਿਆ ਕਿ ਪਟਿਆਲੇ ਸਰੰਦੀ ਗੇਟ ਬੀਜੇਪੀ ਵਾਲੇ ਰੈਲੀ ਕਰਨਾ ਆ, ਮੀਟਿੰਗ ਕਰਨਾ ਆ। ਸਾਨੂੰ ਕੋਈ ਬੰਦਾ ਨਾ ਲੱਭੇ, ਅਸੀਂ ਕਿਹਾ ਬੰਦੇ ਨਹੀਂ ਆਪਾਂ ਨੇ ਲੱਭਣੇ, ਆਪਾਂ ਹੀ ਕਾਫੀ ਆ। ਬੀਜੇਪੀ ਦਾ ਜੇ ਕੋਈ ਚਮਚਾ ਸੁਣਦਾ ਹੋਵੇ ਵੀ ਪਟਿਆਲੇ ਦੇ ਨੇੜੇ ਤੇੜੇ ਰੈਲੀ ਨਾ ਕਰਨ ਆ ਜਿਓ। ਸਾਨੂੰ ਮੈਸੇਜ ਮਿਲਿਆ ਕਿ ਰਾਤ ਨੂੰ 12 ਵਜੇ ਲਾਇੰਸ ਮਾਲ ਚੋਂ ਸਮਾਨ ਕੱਢਿਆ ਜਾਣਾ। ਅਸੀਂ ਇਹਨਾਂ ਨੂੰ 4 ਵਜੇ ਤੜਕੇ ਨੂੰ ਬੀਬੀਆਂ ਨੂੰ ਜਾ ਕੇ ਉੱਥੇ ਹੀ ਫੜ ਲਏ ਸਾਰੇ। ਉਹਨੂੰ ਲਾਇਆ ਆਪਣਾ ਜਿੰਦਾ ਵੀ ਜੇ ਤੁਹਾਡੇ ਚੋਂ ਜੁਲਤ ਹੈ। ਇਹ ਵੀ ਮੈਂ ਕਿਹਾ ਵੀ ਰਾਜੇ ਜੇ ਤੇਰੇ ਰਾਜੇ ਤੇਰੇ ਚ ਵੀ ਜੁਲਤ ਆ ਕੇ ਸਾਤੋਂ ਮੌਲ ਖਿਲਾ ਕੇ ਦਿਖਾ ਦੇ ਅੱਜ ਤੂੰ। ਪਹਿਲਾਂ ਤਾਂ ਬੀਜੇਪੀ ਵਾਲੇ ਭਜਾਏ, ਫਿਰ ਪੁਲਿਸ ਵਾਲਿਆਂ ਨੂੰ ਵਕਤ ਪਾਤਾ, ਅਸੀਂ ਪਟਿਆਲੇ ਦਾ ਬੱਸ ਸਟੈਂਡ ਹੀ ਰੋਕਤਿਆ। ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਮੇਰਾ ਤਾਂ ਇਹੀ ਉਹ ਹੈ ਵੀ ਵੱਧ ਤੋਂ ਵੱਧ ਜੋ ਵੀਰਾਂ ਦਾ ਸੰਯੁਕਤ ਮੋਰਚੇ ਦਾ ਆਪਾਂ ਨੂੰ ਕਿਹਾ ਗਿਆ ਵੀ ਕਾਲੇ ਝੰਡੇ ਲੈ ਕੇ ਕਾਲਾ ਰੋਸ ਕਰਨਾ, ਇਹਨਾਂ ਨੂੰ ਵੱਧ ਤੋਂ ਵੱਧ ਦਿਖਾਉਣਾ ਕਿ ਆਪਾਂ ਇਸ ਵਿੱਚ ਕਾਮਯਾਬ ਹੈ। ਇਹਨਾਂ ਨੂੰ ਰੋਸ ਕਰਕੇ ਦਿਖਾਓ ਕਿ ਇਹਨਾਂ ਨੂੰ ਪਤਾ ਲੱਗੇ। ਆਪਣਾ ਵੱਧ ਤੋਂ ਵੱਧ ਇਕੱਠ ਕਰੋ ਮੇਰੇ ਵੀਰੋ, ਔਰ ਮੇਰੀਆਂ ਭੈਣੋ, ਵੱਧ ਤੋਂ ਵੱਧ ਹੋਰ ਉਪਰਾਲਾ ਕਰੋ ਕਿ ਇੱਥੇ ਆਪਾਂ ਵੱਧ ਤੋਂ ਵੱਧ ਜੁੜੀਏ, ਕਿ ਆਪਣਾ ਬਹੁਤ ਬੀਬੀਆਂ ਦਾ ਘੱਟ ਘੱਟ ਹੈ, ਵੱਧ ਤੋਂ ਵੱਧ ਕਰੋ। ਕਿ ਇਸ ਕਰਕੇ ਮੈਨੂੰ ਤਾਂ ਇਹੀ ਹੈ ਵੀ ਆਪਾਂ ਹੋਰ ਬੀਬੀਆਂ ਇੱਥੇ ਵਧਾਈਏ, ਇਹਨੂੰ ਮੋਦੀ ਨੂੰ ਇਹ ਲਾਨਤਾਂ ਪਾਈਏ ਕਿ ਫਿੱਟੇ ਮੂੰਹ ਤੇਰੇ, ਜੇ ਤੇਰੇ ਨਹੀਂ ਜਨਾਨੀ ਮੂਰਖਾ, ਤੂੰ ਕਿਸੇ ਦੀ ਕਦਰ ਕਰਨੀ ਸਿੱਖ ਲੈ ਤਾਂ ਤੀ ਕਿ ਤੇਰੀ ਵੀ ਕਦਰ ਹੋ ਜਾਵੇ। ਮੇਰੀ ਤਾਂ ਇਹੀ ਹੈ, ਕਿਸਾਨ ਏਕਤਾ, ਕਿਸਾਨ ਏਕਤਾ, ਮੁਲਾਜ਼ਮ ਕਿਸਾਨ ਏਕਤਾ, ਜ਼ਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਹੁਣ ਮੈਂ ਬੇਨਤੀ ਕਰਦੀ ਹਾਂ ਕਿਸਾਨ ਵੀਰਾਂ ਮੂਹਰੇ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਕਿ ਪਹਿਲਾਂ ਆਪਾਂ ਨੇ ਠੰਡ ਨੂੰ ਨਹੀਂ ਕੁਛ ਸਮਝਿਆ, ਹੁਣ ਗਰਮੀ ਆ ਗਈ, ਇਸ ਨੂੰ ਵੀ ਕੁਛ ਨਹੀਂ ਸਮਝਣਾ। ਆਪਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਤੇ ਗੁਰੂ ਅਰਜਨ ਦੇਵ ਜੀ ਸਿਖਾ ਕੇ ਗਏ ਨੇ ਕਿ ਜ਼ੁਲਮ ਨਾਲ ਲੜਨਾ ਤੇ ਗਰਮੀ ਤੋਂ ਨਹੀਂ ਡਰਨਾ। ਵੀ ਦੂਸਰੀ ਬੇਨਤੀ ਆਈ ਇਹ ਬੀਜੇਪੀ ਸਰਕਾਰ ਨੂੰ ਕਿ ਅਸੀਂ ਗੋਬਰ ਤੇ ਗਊ ਮੂਤਰ ਪੀਣੇ ਵਾਲੇ ਲੋਕ ਨਹੀਂ ਹੈਗੇ, ਅਸੀਂ ਅੰਨ ਖਾਣੇ ਵਾਲੇ ਲੋਕ ਆ ਤੇ ਅੰਨ ਦਾਤਾ ਦੇ ਵਾਰਸ ਆ। ਅਸੀਂ ਤੇਰੀ ਫੋਕੀ ਧਮਕੀਆਂ ਤੋਂ ਡਰਨ ਵਾਲੇ ਲੋਕ ਨਹੀਂ। ਮੈਂ ਸਾਰੀਆਂ ਬੀਬੀਆਂ ਨੂੰ ਬੇਨਤੀ ਕਰਦੀ ਹਾਂ, ਇਹ ਨਾ ਸੀਮਤ ਰਹੋ ਕਿ ਆਪਾਂ ਨੇ ਜਥਾ ਬਣਾ ਲਿਆ ਤੇ ਆਪਾਂ ਦਿੱਲੀ ਭੈਣੇ, ਮੈਂ 8 ਦਿਨ ਲਾਇਆ ਹੀ, ਹੁਣ ਤਾਂ ਬਹੁਤ ਗਰਮੀ ਹੈ, ਕਰੋਨਾ ਦਾ ਜ਼ੋਰ ਹੈ, ਆਪਾਂ ਨਹੀਂ ਜਾਂਦੇ। ਆਪਾਂ ਇਹ ਸੰਘਰਸ਼ ਜਾਰੀ ਰੱਖਣਾ, ਵੀਰ ਝੋਨੇ ਝੂਲਜਣਗੇ, ਪਹਿਲਾਂ ਹਾੜੀ ਝੂਲਜਿਆ ਸੀ ਮਾੜਾ ਮੋਟਾ, ਪਰ ਆਪਾਂ ਨੇ ਇਹਨਾਂ ਦਾ ਸਾਥ ਡਟ ਕੇ ਦੇਣਾ। ਇੱਕ ਧਿਆਨ ਆਪਣੇ ਪਿੰਡਾਂ ਵੱਲ ਵੀ ਰੱਖਣਾ, ਪਿੰਡਾਂ 'ਚ ਵਿੱਚ ਬਹੁਤ ਫੁਹਾਂ ਉੱਡ ਰਹੀਆਂ ਨੇ, ਭੈਣੇ ਮੂੰਹ ਮੰਨ ਲਓ, ਕਰੋਨਾ ਆ ਗਿਆ, ਅੰਦਰ ਵੜ ਜਾਓ। ਜਿੱਦਣ ਅਸੀਂ ਇੱਥੇ ਆਪਣੀ ਬੱਸ ਲੈ ਕੇ ਆਉਣੀ ਸੀ, ਇੱਕ ਦਿਨ ਪਹਿਲਾਂ ਕੋਈ ਗਦਾਰ ਸਾਡੇ ਪਿੰਡ 'ਚ ਅਨਾਉਂਸਮੈਂਟ ਕਰਾ ਗਿਆ ਕਿ 25 ਮਰੀਜ਼ ਹੋ ਗਏ, ਅਤੇ ਪੁਲਿਸ ਆ ਗਈ ਅਤੇ ਡਾਕਟਰ ਆ ਗਏ ਚੈਕਿੰਗ ਕਰਨ। ਅਸੀਂ ਬੀਬੀਆਂ ਇੰਨੀਆਂ ਸਾਡੀਆਂ ਬਹੁਤ ਸਲਾਹਾਂ ਯੋਗ ਨੇ, ਅਸੀਂ 40 ਬੀਬੀਆਂ ਲੈ ਕੇ ਪਹਿਲਾਂ ਤਾਂ ਸੋਟੀਆਂ ਚੱਕ ਕੇ ਪਿੰਡ 'ਚ ਗਈਆਂ। ਮੈਂ ਦਿੱਲੀ ਦਾ ਬਾਅਦ 'ਚੋਂ ਦੇਖਾਂਗੇ, ਪਹਿਲਾਂ ਇਹਨਾਂ ਦਾ ਹਿੱਲਾ ਕਰੋ। ਜਦ ਸਾਨੂੰ ਨਾ ਤਾਂ ਉੱਥੇ ਕੋਈ ਡਾਕਟਰ ਲੱਭਿਆ, ਨਾ ਹੀ ਕੋਈ ਪੁਲਿਸ ਲੱਭੀ, ਫਿਰ ਅਸੀਂ 6 ਵਜੇ ਆਪਣੀ ਦੂਸਰੇ ਦਿਨ ਬੱਸ ਰਵਾਨਾ ਕਰੀ ਦਿੱਲੀ ਨੂੰ। ਪਰ ਮੈਂ ਬੀਬੀਆਂ ਨੂੰ ਕਹਿੰਦੀ ਹਾਂ ਵੀ ਧਿਆਨ ਆਪਾਂ ਨੂੰ ਆਪਣਾ ਵੀ ਰੱਖਣਾ ਪੈਣਾ। ਸਾਨੂੰ ਮੈਸੇਜ ਮਿਲਿਆ ਕਿ ਪਟਿਆਲੇ ਸਰੰਦੀ ਗੇਟ ਬੀਜੇਪੀ ਵਾਲੇ ਰੈਲੀ ਕਰਨਾ ਆ, ਮੀਟਿੰਗ ਕਰਨਾ ਆ, ਸਾਨੂੰ ਕੋਈ ਬੰਦਾ ਨਾ ਲੱਭੇ। ਅਸੀਂ ਕਿਹਾ ਬੰਦੇ ਨਹੀਂ ਆਪਾਂ ਨੇ ਲੱਭਣੇ, ਆਪਾਂ ਹੀ ਕਾਫੀ ਹਾਂ। ਅਸੀਂ 40 ਬੀਬੀਆਂ ਗਈਆਂ, ਪੁਲਿਸ ਸਾਨੂੰ ਰੋਕ ਕੇ, ਅਸੀਂ ਗਲਾਵੇਂ ਤੋਂ ਫੜ ਕੇ ਮੰਦਰ 'ਚ ਉਹਨਾਂ ਨੂੰ ਉੱਥੇ ਹੀ ਫੜਿਆ ਕਿ ਅਸੀਂ ਬੀਬੀਆਂ ਕਿਸੇ ਤੋਂ ਘੱਟ ਨਹੀਂ ਹੈਗੀਆਂ, ਉਹਨਾਂ ਨੂੰ ਸਭ ਕੁਛ ਸਿਖਾਉਣਾ ਸੀ। ਮੈਂ ਬੀਜੇਪੀ ਦਾ ਜੇ ਕੋਈ ਚਮਚਾ
सुनता हो पटियाले दे नेड़े तेड़े रैली ना करना जो फिर ना कहो साडे कपड़े पाड़ते करता वो करता असी नहीं डरदियां किसे तो असी इन्हां नूं लाणता पाउणियां इन्हां नूं खंगण नहीं देना असी ना ही असी बाहर निकलन देना। फिर असी लैंस मॉल रोकिया होया सानू मैसेज मिलिया कि रात नूं 12 बजे लैंस मॉल चों समान कढ़िया जाणा असी इन्हां नूं 4 बजे तड़के नूं बीबियां नूं जाके उत्थे ही फड़ ले सारे ओनू लाया अपना जिंदा भी जे थोड़े चो जुलता है ये भी मैं कहा भी राजे जे तेरे राजे तेरे च भी जुलता है कि सब तो मॉल खिला के दिखा दे अज तू पर उत्थे कोई राजा ना कोई परजा उत्थे कोई भी नहीं आया इन्नी बीबिया च ताकत है जे आप एक बार बाहर निकले मोदी की के औकात है अपनी बीबी ने मोदी को औकात सिखाती यह छड़ा की जानता बीबिया की हैसियत इनू क्या पता कि ताकत है बीबिया च हूँ असं तिने कानून रद्द करा के छड़ने वीर है जो भी जथेबंदी वालों मैसेज पहुंचूगा बद से बद इतें भी हाजरी लवावे साड़ी निगाह पंजाब से भी है हूँ इन्हों इन घूलिया वाड़ के छड़ना आपने मेरी आही बेनती है भी बीबीओ डरना नहीं ये पहला अंदोलन है जिथे धी भैन की इज्जत हो रही है सानू बड़ा माण है असं कदे बाहर नहीं सी निकले पर मोदी का शुक्र है भी असी बहुत हौसले वाली हो गई सानू हूँ कोई परवाह नहीं प्रशासन की ना किसी बीजेपी वाली की ना किसी राजे की ना किसी की आप डट के मुकाबला करो तो इन्हों इन्होंने नक् मूँह तोड़ में जवाब दो आप इन्ना दम हैगा आ साड़ी बीबी खड़ी है उदन मैं नहीं सी नाल उन्होंने ना बीजेपी वाले एक आ गए उन्होंने धक्के मार के पुलिस वाले ने बीबिया एक पासे करता पहले तो बीजेपी वाले भजाए फिर पुलिस वाले वक्त पाता असी पटियाले का बस स्टैंड ही रोकता भी असी नहीं बस लंघन देंगे वह कहता का तो भी पहला पुलिस वाला कोई बड़ा अफसर आके साड़ी बीबी तो माफ़ी मंगे वो बंदियों तो माफ़ी मंग के लंघ गए मैं ये गल नहीं बनती हूँ बीबी तो मंगा के फिर हटांगे उन्हें बीबी तो माफ़ी मंगी और उनकी फीतियां तोड़िया हुई कहते साडे सपाइया की फीतियां तोड़ दिया जाके अपने घर सवाओ सानू थोड़ी फीतियां का ठेका नहीं है तुसी असी कहा भी जे तुसी बीजेपी की सपोर्ट करोगे तो फीतियां पता नहीं किदिया किदिया टुटनिया और सानू नहीं पता हूँ असा इसी काम से असं अपना संघर्ष लड़ांगे तो इस तरह ही लड़ना है मोदी सरकार मोदी सरकार बीजेपी सरकार बीजेपी सरकार हकां ले जो लड़ते लोग हकां दे जो लड़ते लोग हकां दे जो लड़ते लोग बीबीरो बीबिया की सपोर्ट करा करो थोड़ी थोड़ी सपोर्ट की लड़ है इनिया बीबिया ना होंगे जो तुम बीबिया सपोर्ट करो जिन्ना जथा बंद बीबिया का भी आना चाहिए हूँ अंदर बैठने का टाइम नहीं वाहगुरु जी का खालसा वाहगुरु जी की फतेह।